Welcome to Hidden Hunts. Today I will show you guys how to download credit report step by step. ਜਿਹੜਾ ਸਕਰੀਨ ਤੇ ਲਿੰਕ ਪ੍ਰੋਵਾਈਡਡ ਆ ਇਹਨੂੰ ਯੂਜ਼ ਕਰਕੇ ਤੁਸੀਂ ਆ ਵੈਬਸਾਈਟ ਤੇ ਜਾ ਸਕਦੇ ਆ ਸਾਈਨ ਅਪ ਤੇ ਕਲਿੱਕ ਕਰਨਾ ਆ ਫਿਰ ਆ ਸਕਰੀਨ ਤੇ ਕੰਟੀਨਿਊ ਕੁਝ ਤੁਸੀਂ ਆ ਸਕਰੀਨ ਤੇ ਆਪਣੀਆਂ ਪਰਸਨਲ ਡਿਟੇਲਸ ਫਿਲ ਇਨ ਕਰੋਗੇ ਫਰਸਟ ਤੇ ਤੁਹਾਡਾ ਫਰਸਟ ਨੇਮ ਅਗਰ ਤੁਸੀਂ ਮਿਡਲ ਨੇਮ ਯੂਜ਼ ਕਰਦੇ ਆ ਪਲੀਜ਼ ਫੀਲ ਫ੍ਰੀ ਟੂ ਪੁੱਟ ਇਟ ਇਨ देयर ਫਿਰ ਤੁਹਾਡਾ ਲਾਸਟ ਨੇਮ then your address, city, province, and postal code, then your email address, phone number, date of birth, social insurance number. Step 2, ਇੱਥੇ ਤੁਸੀਂ ਕੋਈ strong ਜਿਹਾ ਪਾਸਵਰਡ ਕ੍ਰੀਏਟ ਕਰਨਾ ਆ ਕ੍ਰੀਏਟ ਕਰਕੇ then ਉਹਨੂੰ ਕਨਫਰਮ ਕਰਨਾ ਆ ਫਿਰ ਤੁਸੀਂ ਕੋਈ ਸਿਕਿਉਰਿਟੀ ਕੁਐਸਚਨ ਸਿਲੈਕਟ ਕਰ ਸਕਦੇ ਆ ਮੂਵਿੰਗ ਔਨ ਟੂ ਸਟੈਪ 3 ਇੱਥੇ ਈਮੇਲ ਐਡਰੈਸ ਤੁਸੀਂ ਆਪਣਾ ਪ੍ਰੋਵਾਈਡ ਕਰਨਾ ਆ ਅਗੇਨ ਕੰਟੀਨਿਊ ਟੂ ਸਟੈਪ 3 ਆਹ ਜਿਹੜਾ ਸਕਰੀਨ ਹੈ ਬੜਾ ਇੰਪੋਰਟੈਂਟ ਆ ਇੱਥੇ ਤੁਹਾਨੂੰ ਉਹਨਾਂ ਨੇ ਪਰਸਨਲ ਜਿਹੜੇ ਕੁਐਸਚਨਸ ਪੁੱਛਣੇ ਆ ਫॉर ਐਗਜ਼ਾਮਪਲ ਅਗਰ ਤੁਹਾਡੇ ਕੋਲ ਕਾਰ ਹੈ ਤਾਂ ਉਹਦਾ ਲੋਨ ਹੈ ਉਹ ਕਿਹੜੀ ਬੈਂਕ ਦੇ ਨਾਲ ਹੈ ਅਗਰ ਲਾਈਨ ਆਫ ਕ੍ਰੈਡਿਟ ਹੈ ਉਹ ਕਿਹੜੀ ਬੈਂਕ ਦੇ ਨਾਲ ਹੈ ਔਰ ਜਾਂ ਫਿਰ ਲਾਈਨ ਆਫ ਕ੍ਰੈਡਿਟ ਜਿਹੜਾ ਉਹਦੀ ਕੀ ਅਮਾਊਂਟ ਹੈ ਦੈਨ ਯੂ ਗੋ ਟੂ ਮੈਂਬਰ ਲੌਗਇਨ ਯੂਜ਼ਰ ਨੇਮ ਐਂਡ ਪਾਸਵਰਡ ਤੁਸੀਂ ਪ੍ਰੋਵਾਈਡ ਕਰਨਾ ਹੈ ਆ ਸਕਰੀਨ ਓਪਨ ਅਪ ਹੋ ਜਾਏਗੀ ਗੈਟ ਅ ਕਾਪੀ ਆਫ ਯੂਰ ਕੰਜ਼ਿਊਮਰ ਡਿਸਕਲੋਜ਼ਰ ਤੇ ਕਲਿੱਕ ਕਰਨਾ ਆ Before you proceed, please read this and then continue. And there we have it. Download or print full consumer disclosure. ਅਗਰ throughout the process ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਿਹੜਾ ਪ੍ਰੋਵਾਈਡਡ ਨੰਬਰ ਹੈ ਟ੍ਰਾਂਸਯੂਨੀਅਨ ਦੀ ਹੈਲਪਲਾਈਨ ਆ ਤੁਸੀਂ ਇਹਨਾਂ ਨੂੰ ਵੀ ਰੀਚ ਆਊਟ ਕਰ ਸਕਦੇ ਆ ਤੁਹਾਡੀ ਹੈਲਪ ਕਰ ਸਕਦੇ ਆ ਥੈਂਕ ਯੂ ਸੋ ਮਚ ਫॉर ਵਾਚਿੰਗ